हाँ जी सत श्री अकाल जी सारन सो पंजाब मिड भी थोड़ा बहुत बहुत स्वागत करते हैं। तो अज आपां गल करांगे जट्टां दे इतिहास की। सो यह हुण वाले जट्टां की गल नहीं है, ये अज तो कई हज़ार साल पुराने जट्टां की गल है। सो उदों यह किसी भी धर्म विच नहीं सी, उदों यह सिर्फ एक कबीला या एक समाज सी। सो थानू जान के हैरानी होगी कि जट कल्ले पंजाब विच नहीं है, ये सारी दुनिया के विच है, अलग अलग जातियां दे विच। पर जट का नाम अलग अलग हो सकता है, इस कई तरीकों बुलाया जाता है। तो जट कल सिख धर्म नहीं है, ये हर एक धर्म ने। सो मेन फोकस अपनी वीडियो का यह आ कि जट का इतिहास की है, ये किमें इतने आया या ये इतों का ही सी। सो यह विषय पर बहुत सारिया किताबा लिखिया ने इंग्लिश हिंदी पंजाबी दे विच, ते उन्हां सारिया का निचोड़ जट्टा का इतिहास में लिखा गया है। सो जिन्हों के लिंक थानू डिस्क्रिप्शन में मिल जाएंगे, ज़्यादा जानकारी लिए तुसीं ये किताब नू पढ़ सकते हो। सो यह वीडियो में थानू बहुत सारे इतिहासकारां दे अलग अलग दृष्टिकोण दसे जाएंगे। किसी की रिसर्च में जट भारत में ही रहिंदे सी, ते किसी की रिसर्च में जट मध्य एशिया तो चल के भारत में बसे। ते हुण गल करदे आं जट मध्य एशिया के शख्सतान खेत्र तो आए आरिया कबीले ही ने। आरिया नू भारत विच वख वख भागां विच फैलण लई स्थानक लोकां नाल लड़ाइयां भी करनियां पईयां सी। 2500 ईस्वी तो 700 ईस्वी पूर्व तक भारत के सारे भागां ते आरिया लोकां दा कब्जा हो गया। ते प्रसिद्ध इतिहासकार डॉक्टर मुखर्जी दे विचार अनुसार आरिए 2500 ईस्वी पूर्व के लगभग ही भारत विच आए सी। आरिया ने सारे लोकां नालों पहला पंजाब अते उत्तर सरहदी प्रांत ते कब्जा कर लिया। इस विच सिंध नदी ते उस दीयां सहायक नदियां नाल घिरिया होया सारा ही भाग शामिल सी। सो यह अध्ययन कहिंदा है कि आरिया लोग मध्य एशिया तो भारत विच ते होर यूरोप देशां विच चले गए। सो जरूरी नहीं कि हजारां साल पहला जट का नाम जट ही सी। सो नाम हौली हौली बदल जांदा है। आरिया लोग वख वख कबीलियां विच वंडे हुंदे सी, हर कबीले का अपना राजा सी। ब्रह्मवर्त ते पंज कबीले अनुस भारत पुरु यादू तरुवासु राज करदे सी। मत्स सुरसैन ते सिंधु प्रसिद्ध कबीले सी, इह आपस विच लड़दे रहिंदे सी। असल विच इह सारे जट किसान कबीले ही सी। ऋग्वेद काल महाभारत काल विच जट कबीले सारे उत्तरी भारत विच आबाद हो चुके सी। महाभारत विच जट्टां दा वर्णन मिलदा है, जट प्राचीन आरिया कबीले ने। सो इह उह समें दी गल है जदों सारे लोग इकट्ठे रहिंदे सी, उदों धर्मां पिछे लड़ाई नहीं सी, राज्यां पिछे लड़ाई सी। ते महाभारत दे समें भारत दे विच 244 राज सी, जिन्हां विचों 83 जट राज सी। ते महान विद्वान प्रोफेसर बीवी लाल अनुसार महाभारत दा युद्ध 800 तो 900 पूर्व ईस्वी दे लगभग होया सी। ते कहान सिंह दे अनुसार महाभारत दी लड़ाई ईसा 950 साल पहला हुई सी। सो जेकर इन्हां चीजां विच इन्हां दा जिक्र मिलदा है तां इस हिसाब नाल फिर जट ते मंड ईसा तो 1000 साल तो भी काफ़ी पहला आए प्रतीत हुंदे ने। मंड जट सी ते मड़ैज व्यापारी, दोवें सिंध दरिया के किनारे ते दोवें पासे वल रहिंदे सी, ते इह मुल्तान तक फैले हुए सी। ते जेकर गल करिए विदेशी इतिहासकारां दे अनुसार तां जट इंडू सीथियन वंश विचों सी। ते जिन्हां नूं प्रसिद्ध इतिहासकार पिलनी ते टॉलमी जट्टी ते जैटी दसदा है, ते इह जट्टां दे अलग अलग नाम सी उस समें दे अनुसार। ते उन्हां दा ख्याल इह है कि जट अपने भाईचार मिर्ज ते मंडा दे पिछों आके भारत ते सिंध दे एरिए विच वसे। सो कैप्टन दलीप सिंह अहलावत दी लिखी किताब जाट वीरों का इतिहास विच महान देश भगत पोर्स नूं भी पंजाबी जट दस्या है, ते महान हर्ष बैंस जट दस्या है, ते जैथरथ संधु जट दस्या है, जिसने महाभारत दे युद्ध विच दुर्योधन दी सहायता कीती सी। सो बेशक उस समय जट नूं कुछ होर कहिंदे होणगे, ते जेकर अगे वधीए तां प्रसिद्ध इतिहासकार डॉक्टर बख्शीश सिंह नीजर जट्टां नूं सखीथियन प्राथियन कुशाण दीआं ਦਾ ਮੰਨਦਾ ਹੈ। ਪ੍ਰਸਿੱਧ ਇਤਿਹਾਸਕਾਰ ਰਮਾ ਸ਼ੰਕਰ ਅਨੁਸਾਰ ਸਾਕਾ ਖੇਤਰ ਤੋਂ ਆਏ ਕਬੀਲੇ ਇੰਡੋਰਾਨੀਅਨ ਸਾਕਾ ਤੇ ਯੂਰਪੀਅਨ ਸਕੀਥੀਅਨ ਇੱਕੋ ਜਾਤੀ ਵਿੱਚੋਂ ਸੀ, ਤੇ ਇਹਨਾਂ ਦਾ ਮੁੱਢਲਾ ਘਰ ਸੀਥੀਅਨ ਕੰਟਰੀ ਸੀ। ਤੇ ਇਹਨਾਂ ਸਾਰੀਆਂ ਲਿਖਤਾਂ ਤੋਂ ਹੁਣ ਤੱਕ ਇਹ ਸਾਬਤ ਹੋ ਗਿਆ ਕਿ ਜੱਟ ਲੋਕ ਬਹੁਤ ਪੁਰਾਣੇ ਨੇ। ਤੇ ਜੇਕਰ ਹੁਣ ਇਸ ਨੂੰ ਥੋੜਾ ਹੋਰ ਸਮਝੀਏ ਤਾਂ ਤੁਹਾਨੂੰ ਦੱਸ ਦਈਏ ਕਿ ਮਹਾਭਾਰਤ ਦੇ ਸਮੇਂ ਟੱਕ ਤੇ ਢੱਕ ਜੱਟਾਂ ਦੇ ਬਹੁਤ ਤਾਕਤਵਰ ਕਬੀਲੇ ਪੰਜਾਬ ਵਿੱਚ ਵੱਸਦੇ ਸੀ। ਤੇ ਮਹਾਭਾਰਤ ਵਿੱਚ ਪੰਜਾਬ ਸਿੰਧ ਗੁਜਰਾਤ ਦੇ ਸੈਂਕੜੇ ਜੱਟ ਕਬੀਲਿਆਂ ਦਾ ਵਰਣਨ ਹੈ। ਸੋ ਇਹ ਲੋਕ ਪਸ਼ੂ ਪਾਲਕ ਤੇ ਵਾਹੀ ਕਰਨ ਵਾਲੇ ਕਿਸਾਨ ਸੀ। ਸੋ ਜਰਨਲ ਕਿਨਿੰਗਮ ਤੇ ਮੇਜਰ ਟਾਨ ਦੋਵੇਂ ਇਸ ਗੱਲ ਤੇ ਸਹਿਮਤ ਸੀ ਕਿ ਜੱਟ ਇੰਡੋ ਸੀਥੀਅਨ ਵੰਸ਼ ਵਿੱਚੋਂ ਨੇ। ਤੇ ਮੇਜਰ ਟਾਨ ਨੇ ਰਾਜਪੂਤਾਂ ਤੇ ਜੱਟਾਂ ਨੂੰ ਇੱਕ ਜੈਟੇ ਦੀ ਔਲਾਦ ਦੱਸਿਆ ਹੈ। ਕਹਿਣ ਦਾ ਮਤਲਬ ਕਿ ਇਹ ਇੱਕੋ ਸਮਾਜ ਦੇ ਲੋਕ ਨੇ, ਪਰ ਬਾਅਦ ਵਿੱਚ ਪੁਰਾਣਕ ਧਰਮ ਅਨੁਸਾਰ ਬ੍ਰਾਹਮਣੀ ਰਸਮਾਂ ਰੀਤਾਂ ਰਾਹੀਂ ਸ਼ੁੱਧ ਕਰਕੇ 8ਵੀਂ ਸਦੀ ਵਿੱਚ ਰਾਜਪੂਤ ਬਣਾ ਲਿਆ ਗਿਆ ਸੀ। ਸੋ ਇਸ ਕਰਕੇ ਜੱਟਾਂ ਗੁੱਜਰਾਂ ਤੇ ਰਾਜਪੂਤਾਂ ਦੇ ਬਹੁਤੇ ਗੋਤ ਸਾਂਝੇ ਨੇ।
क्योंकि इन्होंने एक दूजे विचों ही निकल के अलग अलग धर्म अपनाए। सो 10वीं सदी विच राजपूत शब्द प्रचलित हो गया सी ते जिहड़े जट कबीले पुराने धर्म दीआं रस्मां रीतां दे विरुद्ध सी उह मध्य भारत तों चल के जमुना ते रावी दे पाणियां वाले इलाकियां विच दूर दूर तक पहुँच गए। बहुते राजपूत मध्य भारत विच ही आबाद रहे। ते तुहानूं दस दईए कि यूनानी इतिहासकार हैरोडोटस दे अनुसार जट्टां वर्गी बहादुर कोई कौम नहीं है ते उसदा कहिणा है कि जट्टां नूं हमेशा फुट ने ही मारिया है। सो सारी दुनिया ਵਿੱਚ ਹੀ ਜੱਟਾਂ ਦੇ ਗੋਤ ਸਾਂਝੇ ਨਹੀਂ ਜਾਂ ਮਿਲਦੇ ਜੁਲਦੇ। ਸੋ ਇਹ ਮੱਧ ਏਸ਼ੀਆ ਤੋਂ ਹੀ ਕਈ ਦੇਸ਼ਾਂ ਵਿੱਚ ਜਾ ਕੇ ਕਾਬਜ ਹੋਏ ਸੀ ਤੇ ਹਿੰਦੂਆਂ ਦੀਆਂ ਪੁਰਾਤਨ ਪੁਸਤਕਾਂ ਪੁਰਾਣ ਆਦਿ ਤੋਂ ਵੀ ਜੱਟਾਂ ਬਾਰੇ ਕਾਫੀ ਜਾਣਕਾਰੀ ਮਿਲਦੀ ਹੈ। ਪੁਰਾਣ 300 ਈਸਵੀ ਤੋਂ 900 ਈਸਵੀ ਦੇ ਵਿਚਕਾਰ ਲਿਖਿਆ ਗਿਆ ਹੈ। ਮਨੂ ਸਿਮ੍ਰਿਤੀ ਪੁਰਾਣਾ ਗ੍ਰੰਥ ਹੈ। ਇਹ ਈਸਾ ਤੋਂ ਘੱਟੋ ਘੱਟ 1800 ਸਾਲ ਪਹਿਲਾਂ ਲਿਖਿਆ ਗਿਆ ਹੈ। ਆਰੀਆ ਜਾਤੀ ਦੇ ਲੋਕ ਈਸਾ ਤੋਂ 2500 ਸਾਲ ਪਹਿਲਾਂ ਸਪਤ ਸਿੱਧੂ ਅਰਥਾਤ ਸਰਸਵਤੀ ਖੇਤਰ ਵਿੱਚ ਆਏ ਸੀ ਤੇ ਤੁਹਾਨੂੰ ਦੱਸ ਦਈਏ ਕਿ ਜੈਨ ਤੇ ਬੁੱਧ ਗ੍ਰੰਥਾਂ ਵਿੱਚ ਵੀ ਕਈ ਪ੍ਰਾਚੀਨ ਕਬੀਲਿਆਂ ਦਾ ਵਰਣਨ ਮਿਲਦਾ ਹੈ। ਭਾਰਤ ਵਿੱਚ ਔਕਸ ਦਰਿਆ ਤੇ ਬਲਖ ਬੁਖਾਰੇ ਤੋਂ ਆਉਣ ਵਾਲੇ ਪ੍ਰਾਚੀਨ ਜੱਟ ਕਬੀਲੇ ਮੰਡ ਬਿਰਕ ਮਾਨ ਸਿੰਬੀਏ ਕੰਗ ਬੈਂਸ ਬੈਨੀਵਾਲ ਦਹੀਏ ਪੁਆਰ ਬਲ ਤੇ ਹੋਰ ਬਹੁਤ ਸਾਰੇ ਸੀ ਤੇ ਬਲਖ ਬੁਖਾਰੇ ਤੋਂ ਆਉਣ ਵਾਲੇ ਜੱਟਾਂ ਨੂੰ ਬਹਲੀਕ ਵੀ ਕਿਹਾ ਜਾਂਦਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਬਲਖ ਅਫਗਾਨਿਸਤਾਨ ਖੇਤਰ ਵਿੱਚ ਹੈ ਤੇ ਬੁਖਾਰਾ ਰੂਸ ਦੇ ਉਜ਼ਬੇਕ ਵਿੱਚ ਹੈ ਤੇ ਇਹ ਪੁਰਾਣਾ ਤੁਰਕਿਸਤਾਨ ਖੇਤਰ ਸੀ ਜਿੱਥੇ ਜੱਟਾਂ ਨੇ ਆਪਣੇ ਜੱਟ ਸੰਘ ਬਣਾਏ ਸੀ। ਜੱਟਾਂ ਨੇ ਇਰਾਨ ਤੇ ਅਫਗਾਨਿਸਤਾਨ ਤੇ ਕਾਫੀ ਸਮਾਂ ਰਾਜ ਕੀਤਾ। ਫਿਰ ਸਿੰਧ ਤੇ ਉੱਤਰ ਪੱਛਮੀ ਭਾਰਤ ਵਿੱਚ ਕਾਬਜ ਹੋ ਗਏ। ਸੋ ਇਹਨਾਂ ਕਬੀਲਿਆਂ ਨੇ ਹੀ ਸਿਕੰਦਰ ਮਹਾਨ, ਤਮੂਰ ਲੰਗ, ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ, ਮਹਿਮੂਦ ਗਜਨਵੀ ਤੇ ਮੁਹੰਮਦ ਗੌਰੀ ਵਰਗੇ ਹਮਲਾਵਰਾਂ ਦਾ ਦੇਸ਼ ਤੇ ਧਰਮ ਦੀ ਰੱਖਿਆ ਲਈ ਪੂਰਾ ਮੁਕਾਬਲਾ ਕੀਤਾ ਸੀ ਤੇ ਪ੍ਰਾਚੀਨ ਭਾਰਤ ਦਾ ਇਤਿਹਾਸ ਕਿਤਾਬ ਅਨੁਸਾਰ ਚਚਨਾਮਾ ਤੇ ਤਰੀਖੇ ਸਿੰਧ ਅਨੁਸਾਰ ਸਿੰਧ ਦਾ ਪਹਿਲਾ ਬਾਦਸ਼ਾਹ ਦੀਵਾ ਜੀ ਸੀ। ਇਹ ਰਾਏ ਜੱਟ ਸੀ। ਰਾਏ ਜੱਟ ਸਿੰਧ ਵਿੱਚ ਇਰਾਨ ਤੋਂ ਆਏ ਸੀ। ਸੋ ਰਾਏ ਖਾਨਦਾਨ ਨੇ ਸਿੰਧ ਉੱਤੇ 137 ਸਾਲ ਰਾਜ ਕੀਤਾ ਹੈ। ਇਹ ਖਾਨਦਾਨ ਦੀ ਇੱਕ ਵਿਧਵਾ ਰਾਣੀ ਨਾਲ ਹੇਰ ਫੇਰ ਤੇ ਘਟੀਆ ਸਾਜਿਸ਼ ਕਰਕੇ ਜੱਟ ਲੋਕਾਂ ਨੇ ਜੱਟਾਂ ਤੋਂ ਰਾਜ ਖੋਹ ਲਿਆ ਸੀ ਤੇ ਜੱਟਾਂ ਨੇ ਫਿਰ ਕਈ ਵੱਡੇ ਕਬੀਲਿਆਂ ਤੇ ਮੁਹੰਮਦ ਬਿਨ ਕਾਸਮ ਨਾਲ ਬਾਇਜ਼ਤ ਸਮਝੌਤਾ ਕੀਤਾ ਤੇ ਕਾਸਮ ਨੇ ਜੱਟਾਂ ਨੂੰ ਪਗੜੀਆਂ ਤੇ ਤਲਵਾਰਾਂ ਭੇਟ ਕਰਕੇ ਉਹਨਾਂ ਦਾ ਬਹੁਤ ਹੀ ਮਾਣ ਸਤਿਕਾਰ ਕੀਤਾ। ਸੋ ਇਹਨਾਂ ਦੀ ਸਹਾਇਤਾ ਨਾਲ ਹੀ ਕਾਸਮ ਜਿੱਤ ਗਿਆ। ਸੋ ਜਿਨ੍ਹਾਂ ਨੇ ਇਹਨਾਂ ਨਾਲ ਧੋਖਾ ਕੀਤਾ ਸੀ ਤੇ ਇਹਨਾਂ ਦਾ ਰਾਜ ਖੋਇਆ ਸੀ ਉਹਨਾਂ ਦਾ ਅੰਤ ਬਹੁਤ ਬੁਰਾ ਹੋਇਆ। ਕਾਸਮ ਨੇ ਸਿੰਧ ਫਤਿਹ ਕਰਕੇ ਜੱਟਾਂ ਤੇ ਵੀ ਜਜ਼ੀਆ ਲਾ ਦਿੱਤਾ। ਕਾਸਮ ਦੀ ਧਾਰਮਿਕ ਨੀਤੀ ਕਾਰਨ ਜੱਟ ਉਸਦੇ ਵੀ ਵਿਰੁੱਧ ਹੋ ਗਏ। ਆਪਸੀ ਫੁੱਟ ਕਾਰਨ ਜੱਟ ਕਬੀਲੇ ਬਹੁਤ ਹੀ ਕਮਜ਼ੋਰ ਹੋ ਗਏ ਸੀ। ਉਸ ਸਮੇਂ ਮੁਲਤਾਨ ਵੀ ਸਿੰਧ ਰਾਜ ਵਿੱਚ ਸ਼ਾਮਲ ਸੀ। ਅਰਬ ਲੋਕਾਂ ਦੇ ਹਮਲਿਆਂ ਮਗਰੋਂ ਮਹਿਮੂਦ ਨੇ ਭਾਰਤ ਤੇ 16 ਹਮਲੇ ਕੀਤੇ। ਆਖਿਰਲਾ ਹਮਲਾ 1026 ਈਸਵੀ ਵਿੱਚ ਕੇਵਲ ਜੱਟਾਂ ਉੱਤੇ ਹੀ ਸੀ, ਪਰ ਰਾਜੇ ਭੋਜ ਪਰਮਾਰ ਨੇ ਗਵਾਲੀਅਰ ਦੇ ਇਲਾਕੇ ਵਿੱਚ ਮਹਿਮੂਦ ਗਜਨੀ ਨੂੰ ਹਰਾ ਕੇ ਵਾਪਸ ਭਜਾ ਦਿੱਤਾ ਸੀ ਤੇ ਉਸਦੀ ਲੁੱਟ ਦਾ ਕੁਝ ਮਾਲ ਵੀ ਖੋਹ ਲਿਆ ਸੀ। ਤੇ ਪਰਮਾਰ ਰਾਜਪੂਤ ਵੀ ਹੁੰਦੇ ਨੇ ਤੇ ਜੱਟ ਵੀ ਹੁੰਦੇ ਨੇ। 1530 ਈਸਵੀ ਵਿੱਚ ਸੁਲਤਾਨ ਮੁਹੰਮਦ ਬਿਨ ਤੁਗਲਕ ਨੇ ਸੁਨਾਮ ਤੇ ਸੁਮਾਨੇ ਦੇ ਖੇਤਰ ਵਿੱਚ ਮੰਡਹਰ ਪੱਟੀ ਤੇ ਮਿਨਹਾਸ ਜੱਟਾਂ ਦਾ ਬਹੁਤ ਨੁਕਸਾਨ ਕੀਤਾ ਕਿਉਂਕਿ ਫਸਲਾਂ ਨਾ ਹੋਣ ਕਾਰਨ ਜੱਟ ਮਾਲੀਆ ਦੇਣ ਤੋਂ ਬਾਗੀ ਹੋ ਗਏ ਸੀ। ਔਰੰਗਜ਼ੇਬ ਦੀ ਕੱਟੜ ਨੀਤੀ ਤੋਂ ਤੰਗ ਆ ਕੇ ਕੁਝ ਜੱਟ ਮੁਸਲਮਾਨ ਬਣ ਗਏ। ਕੁਝ ਜੱਟ ਸਿੰਧ ਦੇ ਇਲਾਕਿਆਂ ਤੋਂ ਉੱਠ ਕੇ ਭਰਤਪੁਰ ਦੇ ਇਲਾਕੇ ਵਿੱਚ ਆ ਕੇ ਵੱਸ ਗਏ। ਭਰਤਪੁਰ ਦਾ ਰਾਜਾ ਚੌਧਰੀ ਸੂਰਜਮੱਲ ਬਹੁਤ ਤਾਕਤਵਰ ਤੇ ਪ੍ਰਭਾਵਸ਼ਾਲੀ ਸੀ। ਭਰਤਪੁਰ ਤੇ ਧੌਲਪੁਰ ਦੀਆਂ ਕਈ ਰਿਹਾਸਤਾਂ ਜੱਟਾਂ ਦੀਆਂ ਹੀ ਨੇ। ਪੰਜਾਬ ਵਿੱਚ ਰਣਜੀਤ ਸਿੰਘ ਤੇ ਆਲਾ ਸਿੰਘ ਜੀ ਮਹਾਨ ਜੱਟ ਰਾਜੇ ਹੋਏ। 11ਵੀਂ ਸਦੀ ਦੇ ਆਰੰਭ ਵਿੱਚ ਜੱਟ ਪੰਜਾਬ ਦੇ ਕਾਫੀ ਹਿੱਸੇ ਵਿੱਚ ਫੈਲ ਚੁੱਕੇ ਸੀ ਤੇ ਪੰਜਾਬ ਦਾ ਏਰੀਆ ਵੀ ਕੋਈ ਛੋਟਾ ਮੋਟਾ ਨਹੀਂ ਸੀ। ਪੰਜਾਬ ਵਿੱਚ ਬਹੁਤੇ ਜੱਟ ਪੱਛਮ ਤੋਂ ਆ ਕੇ ਆਬਾਦ ਹੋਏ। ਕੁਝ ਜੱਟ ਪੂਰਬ ਵੱਲੋਂ ਵੀ ਆਏ ਸੀ। ਸਰ ਇਬਸਟਨ ਨੇ 1881 ਈਸਵੀ ਵਿੱਚ ਪੰਜਾਬ ਦੀ ਜਨਸੰਖਿਆ ਵੀ ਕੀਤੀ ਸੀ। ਉਹ ਜਨਰਲ ਕਨਿੰਗਮ ਦੇ ਵਿਚਾਰ ਨਾਲ ਸਹਿਮਤ ਨੇ ਕਿ ਜੱਟ ਇੰਡੋ ਸੀਥੀਅਨ ਨਸਲ ਵਿੱਚੋਂ ਨੇ। ਇਹ ਮਸੀਹ ਸੰਮਤ ਤੋਂ ਬਹੁਤ ਸਮਾਂ ਪਹਿਲਾਂ ਭਾਰਤ ਵਿੱਚ ਆਏ ਸੀ। ਸੀਥੀਅਨ ਇੱਕ ਪੁਰਾਣਾ ਮੱਧ ਏਸ਼ੀਆਈ ਦੇਸ਼ ਹੈ ਜਿੱਥੇ ਹੁਣ ਦੱਖਣੀ ਯੂਰਪ ਤੇ ਪੁਰਾਣਾ ਏਸ਼ੀਆਈ ਸੋਵੀਅਤ ਰੂਸ ਬਣਿਆ ਹੋਇਆ ਹੈ। ਇੱਥੇ ਸੀਥੀਅਨ ਤੇ ਸਾਕਾ ਕੌਮ ਦਾ ਰਾਜ ਸੀ। ਈਸਾ ਤੋਂ 800 ਸਾਲ ਪਹਿਲਾਂ ਕੰਗ ਬਿਰਕ ਦਹੀਆ ਮੰਡ ਮਿਰਜ਼ ਮਾਨ ਬੈਂਸ ਬੈਨੀਵਾਲ ਤੇ ਹੋਰ ਕਈ ਜੱਟ ਕਬੀਲੇ ਇਸ ਖੇਤਰ ਤੇ ਕਾਬਜ ਸੀ। ਕੁਝ ਜੱਟ ਵੈਦਿਕ ਕਾਲ ਵਿੱਚ ਭਾਰਤ ਵਿੱਚ ਪਹੁੰਚੇ ਸੀ। ਵਿਦੇਸ਼ੀ ਇਤਿਹਾਸਕਾਰਾਂ ਅਨੁਸਾਰ ਰਿਗਵੇਦ ਦੀ ਰਚਨਾ 1000 ਤੋਂ 1500 ਪੂਰਬ ਈਸਵੀ ਦੇ ਲਗਭਗ ਹੋਈ ਹੈ, ਪਰ ਕਈ ਇਤਿਹਾਸਕਾਰਾਂ ਅਨੁਸਾਰ ਰਿਗਵੇਦ ਦਾ ਸਮਾਂ 2000 ਸਾਲ ਪੂਰਬ ਈਸਵੀ ਦੇ ਲਗਭਗ ਦੱਸਦੇ ਨੇ। ਪ੍ਰਾਚੀਨ ਸਮੇਂ ਵਿੱਚ ਜੱਟ ਕੈਪਸੀਅਨ ਸਾਗਰ ਦੇ ਖੇਤਰਾਂ ਤੋਂ ਲੈ ਕੇ ਮੁਲਤਾਨ ਤੱਕ ਆਉਂਦੇ ਜਾਂਦੇ ਸੀ। ਸੈਰ ਦਰਿਆ ਤੇ ਆਮੂ ਦਰਿਆ ਦੇ ਵਿਚਕਾਰਲੇ ਖੇਤਰ ਨੂੰ ਜੱਟਾਂ ਦਾ ਮਾਸਾ ਗੇਟ ਵੀ ਕਿਹਾ ਜਾਂਦਾ ਸੀ। ਮਾਸਾ ਗੇਟ ਤੋਂ ਅਰਥ ਹੈ ਮਹਾਨ ਜੱਟ।
ਤੇ ਤੁਹਾਨੂੰ ਦੱਸ ਦਈਏ ਕਿ ਜੱਟ ਜਾਟ ਜੋਤ ਜੱਟੀ ਗੋਟ ਗੋਥ ਗੇਟੀ ਜੈਟੀ ਜੇਟੇ ਜੁੱਟੀ ਜੂਟ ਜੱਟੂ ਆਦਿ ਇੱਕੋ ਹੀ ਜਾਤੀ ਨੇ ਤੇ ਇਹ ਨਾਮ ਅਲੱਗ ਅਲੱਗ ਕੰਟਰੀਆਂ ਵਿੱਚ ਵਰਤੇ ਜਾਂਦੇ ਨੇ ਸੋ ਵੱਖ ਵੱਖ ਦੇਸ਼ਾਂ ਵਿੱਚ ਉਚਾਰਨ ਵੱਖ ਵੱਖ ਹੈ ਜੁਨਾਨੀ ਸ਼ਬਦ ਜੇਟੇ ਸੰਸਕ੍ਰਿਤ ਦੇ ਸ਼ਬਦ ਜੱਟਾਂ ਨਾਲ ਮਿਲਦਾ ਜੁਲਦਾ ਹੈ ਤੇ ਇਹ ਸ਼ਬਦ ਹੁਣ ਹੌਲੀ ਹੌਲੀ ਆਪਣਾ ਰੂਪ ਬਦਲ ਕੇ ਜੱਟ ਤੇ ਜਾਟ ਬਣ ਗਿਆ ਸਿੰਧ ਅਤੇ ਰਾਜਪੂਤਾਨੇ ਦੇ ਮੱਧ ਵਿੱਚ ਪੰਵਾਰਾਂ ਦਾ ਰਾਜ ਅਮਰਕੋਟ ਖੇਤਰ ਉੱਤੇ ਵੀ ਸੀ ਇਸ ਖੇਤਰ ਵਿੱਚ ਹਮਾਯੂ ਦੇ ਸਮੇਂ ਤੱਕ ਪੰਵਾਰਾਂ ਦਾ ਰਾਜ ਰਿਹਾ ਸੋ ਅੱਗੇ ਗੱਲ ਕਰਦਿਆਂ ਮਹਾਨ ਜੁਨਾਨੀ ਇਤਿਹਾਸਕਾਰ ਥੂਸੀਡਿਡਸ ਨੇ ਐਲਾਨ ਕੀਤਾ ਸੀ ਕਿ ਏਸ਼ੀਆਈ ਅਥਵਾ ਯੂਰਪ ਵਿੱਚ ਕੋਈ ਐਸੀ ਜਾਤੀ ਨਹੀਂ ਸੀ ਜਿਹੜੀ ਸੀਥੀਅਨ ਜੱਟਾਂ ਦਾ ਖੜ ਕੇ ਮੁਕਾਬਲਾ ਕਰ ਸਕੇ ਇੱਕ ਵਾਰ ਸਿਕੰਦਰ ਮਹਾਨ ਨੇ ਵੀ 328 ਤੋਂ 27 BC ਸੋਗਡਿਆਨਾ ਤੇ ਹਮਲਾ ਕੀਤਾ ਇਹ ਸੀਥੀਅਨ ਦੇਸ਼ ਦਾ ਇੱਕ ਹਿੱਸਾ ਹੈ ਜਿਸ ਉੱਤੇ ਉਸ ਸਮੇਂ ਜੱਟਾਂ ਦਾ ਰਾਜ ਸੀ ਇੱਕ ਵਾਰੀ ਜੱਟ ਕਬੀਲਿਆਂ ਨੇ ਜੁਨਾਨ ਤੇ ਹਮਲਾ ਕਰਕੇ ਐਥਨ ਵੀ ਜਿੱਤ ਲਿਆ ਸੀ ਤੇ 10ਵੀਂ ਸਦੀ ਵਿੱਚ ਸਪੇਨ ਵਿੱਚ ਆਖਰਲਾ ਜੱਟ ਸਮਰਾਟ ਅਲਵਾਰੂ ਸੀ ਇਹ ਪ੍ਰਾਚੀਨ ਗੇਟੀ ਜਾਤੀ ਵਿੱਚੋਂ ਸੀ ਤੇ ਤੁਹਾਨੂੰ ਦੱਸ ਦਈਏ ਕਿ ਕਰਨਲ ਜੇਮਜ਼ ਅਨੁਸਾਰ ਜੱਟ ਕਬੀਲਿਆਂ ਨੇ ਅੱਧੇ ਏਸ਼ੀਆ ਤੇ ਯੂਰਪ ਨੂੰ ਜੜੋਂ ਹਿਲਾ ਦਿੱਤਾ ਸੀ ਪ੍ਰਾਚੀਨ ਸਮੇਂ ਵਿੱਚ ਜੱਟਾਂ ਤੋਂ ਸਾਰੀ ਦੁਨੀਆ ਕੰਬਦੀ ਸੀ ਪਰ ਜੱਟ ਆਪਣੀ ਫੁੱਟਕਾਰ ਨਹੀਂ ਹਾਰੇ ਸੀ ਜੱਟ ਤਲਵਾਰ ਚਲਾਉਣ ਤੇ ਹਲ ਚਲਾਉਣ ਵਿੱਚ ਮਹਾਰ ਹੁੰਦੇ ਸੀ ਜੋਜਫ ਡੈਵਿਡ ਨੇ ਲਿਖਿਆ ਕਿ ਉੱਤਰੀ ਤੇ ਪੱਛਮੀ ਹਿੰਦ ਵਿੱਚ ਜੱਟ ਮਿਹਨਤੀ ਤੇ ਹਲ ਵਾਹਕ ਮੰਨੇ ਜਾਂਦੇ ਨੇ ਜਿਹੜੇ ਲੋੜ ਪੈਣ ਉੱਤੇ ਹਥਿਆਰ ਵੀ ਸੰਭਾਲ ਸਕਦੇ ਨੇ ਤੇ ਹਲ ਵੀ ਵਾਹ ਸਕਦੇ ਨੇ ਜੱਟ ਭਾਰਤ ਦੀ ਸਭ ਤੋਂ ਵਧੀਆ ਤੇ ਪੇਂਡੂ ਵਸੋਂ ਕਹੀ ਜਾ ਸਕਦੀ ਹੈ 8ਵੀਂ-9ਵੀਂ ਸਦੀ ਵਿੱਚ ਪੁਰਾਣਕ ਧਰਮੀ ਲੋਕਾਂ ਨੇ ਕੇਵਲ ਰਾਜਪੂਤਾਂ ਨੂੰ ਹੀ ਸ਼ੁੱਧ ਖੱਤਰੀ ਮੰਨਿਆ ਸੀ ਰਾਜਪੂਤ ਕਾਲ ਵਿੱਚ ਕੇਵਲ ਰਾਜਪੂਤਾਂ ਦਾ ਹੀ ਬੋਲਬਾਲਾ ਸੀ ਇਸ ਸਮੇਂ ਜੋ ਦਲ ਇਹਨਾਂ ਦੇ ਸਾਥੀ ਤੇ ਸਹਾਇਕ ਬਣੇ ਉਹ ਵੀ ਸਭ ਰਾਜਪੂਤ ਅਖਵਾਉਣ ਲੱਗੇ ਜਿਵੇਂ ਕਿ ਸੁਨਿਆਰੇ ਗਡਿਆਰੇ ਬਣਜਾਰੇ ਝੂਰ ਤੇ ਹੋਰ ਬਹੁਤ ਸਾਰੇ ਇਸ ਸਮੇਂ ਕਈ ਜੱਟ ਕਬੀਲੇ ਵੀ ਰਾਜਪੂਤਾਂ ਦੇ ਸੰਘ ਵਿੱਚ ਸ਼ਾਮਲ ਹੋ ਕੇ ਰਾਜਪੂਤ ਅਖਵਾਉਣ ਲੱਗ ਪਏ ਸੀ ਤੇ ਤੁਹਾਨੂੰ ਦੱਸ ਦਈਏ ਕਿ ਕਦੇ ਯੂਰਪ ਦੇ ਡੈਨਮਾਰਕ ਏਰੀਏ ਨੂੰ ਜੱਟਲੈਂਡ ਵੀ ਕਿਹਾ ਜਾਂਦਾ ਸੀ ਤੇ ਜੱਟਾਂ ਨੇ 2000 ਸਾਲ ਪੂਰਵ ਈਸਵੀ ਵਿੱਚ ਭਾਰੀ ਹਮਲਾ ਕਰਕੇ ਸਕੈਂਡੀਨੇਵੀਆ ਵੀ ਜਿੱਤ ਲਿਆ ਸੀ ਇਸ ਸਮੇਂ ਜੱਟਾਂ ਦਾ ਪੂਰਾ ਬੋਲਬਾਲਾ ਸੀ ਯੂਰਪ ਦੇ ਵਿੱਚ ਤੇ ਪੰਜਾਬ ਵਿੱਚ ਬਹੁਤੇ ਜੱਟ ਭੱਟੀ ਪਰਮਾਰ ਚੌਹਾਨ ਤੇ ਤੂਰ ਆਦਿ ਵੱਡੇ ਕਬੀਲਿਆਂ ਵਿੱਚੋਂ ਨੇ ਭਾਰਤ ਵਿੱਚ 800 ਤੋਂ 1200 ਈਸਵੀ ਵਿਚਕਾਰ ਅਨੇਕ ਜਾਤੀਆਂ ਤੇ ਉਪ ਜਾਤੀਆਂ ਦਾ ਨਿਰਮਾਣ ਹੋਇਆ ਸੀ ਕਈ ਜਾਤੀਆਂ ਤੇ ਉਪ ਜਾਤੀਆਂ ਦਾ ਨਿਰਮਾਣ ਨਵੇਂ ਪੇਸ਼ੇ ਅਪਣਾਉਣ ਨਾਲ ਹੋਇਆ ਜਿਵੇਂ ਨਾਈ ਤਰਖਾਣ ਛਿੰਬੇ ਝੂਰ ਤੇ ਸੁਨਿਆਰ ਤਰਖਾਣਾ ਨਾਈਆਂ ਤੇ ਛਿੰਬਿਆਂ ਦੇ ਬਹੁਤ ਗੋਤ ਜੱਟਾਂ ਨਾਲ ਰਲਦੇ ਨੇ ਤੇ ਦਲਿਤ ਭਾਈਚਾਰੇ ਦੇ ਵੀ ਕਾਫੀ ਗੋਤ ਜੱਟਾਂ ਨਾਲ ਰਲਦੇ ਨੇ ਤੇ ਤੁਹਾਨੂੰ ਦੱਸ ਦਈਏ ਕਿ 1901 ਈਸਵੀ ਦੀ ਜਨਸੰਖਿਆ ਅਨੁਸਾਰ ਹਿੰਦੁਸਤਾਨ ਵਿੱਚ ਜੱਟਾਂ ਦੀ ਕੁੱਲ ਗਿਣਤੀ 9 ਕਰੋੜ ਦੇ ਲਗਭਗ ਸੀ ਜਿਨ੍ਹਾਂ ਵਿੱਚੋਂ 1/3 ਮੁਸਲਮਾਨ 1/5 ਸਿੱਖ ਤੇ 1/2 ਹਿੰਦੂ ਨੇ ਜੱਟ ਹਿੰਦੂ ਮੁਸਲਮਾਨ ਸਿੱਖ ਤੇ ਬਿਸ਼ਨੋਈ ਆਦਿ ਕਈ ਧਰਮਾਂ ਵਿੱਚ ਵੰਡੇ ਗਏ ਪਰ ਖੂਨ ਤੇ ਸੱਭਿਆਚਾਰ ਸਾਂਝਾ ਹੈ ਜੱਟ ਜਵਾਨ ਦਾ ਰੁੱਖਾ ਤੇ ਦਿਲ ਦਾ ਸਾਫ਼ ਹੁੰਦਾ ਹੈ ਸੋ ਇਹ ਕਿਤਾਬ ਦੱਸਦੀ ਹੈ ਕਿ ਜੱਟ ਨਿਡਰ ਦੇਸ਼ ਭਗਤ ਸੈਨਿਕ ਹਿੰਮਤੀ ਮਿਹਨਤੀ ਖੁੱਲ੍ਹਾ ਦਿਲਾ ਆਜ਼ਾਦ ਖਿਆਲ ਤੇ ਬਦਲਾ ਖੋਰ ਹੁੰਦਾ ਹੈ ਸੱਚਾ ਦੋਸਤ ਤੇ ਪੱਕਾ ਦੁਸ਼ਮਣ ਹੁੰਦਾ ਹੈ ਸੋ ਇਹ ਕਿਤਾਬ ਵਿੱਚ ਜੱਟਾਂ ਬਾਰੇ ਹੋਰ ਬਹੁਤ ਕੁਝ ਲਿਖਿਆ ਗਿਆ ਹੈ ਜ਼ਿਆਦਾ ਜਾਣਕਾਰੀ ਲਈ ਤੁਸੀਂ ਇਹ ਕਿਤਾਬ ਨੂੰ ਪੜ੍ਹ ਸਕਦੇ ਹੋ ਸੋ ਜਿਨ੍ਹਾਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਣਗੇ ਸੋ ਇਹ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਸਾਰੇ ਇਤਿਹਾਸਕਾਰਾਂ ਦਾ ਨਾਮ ਲੈ ਕੇ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹ ਇਤਿਹਾਸਕਾਰ ਪੰਜਾਬੀ ਹਿੰਦੀ ਤੇ ਅੰਗਰੇਜ਼ੀ ਵਿਦੇਸ਼ੀ ਲੋਕ ਵੀ ਸੀ ਸੋ ਇਹ ਵੀਡੀਓ ਸਿਰਫ ਇਨਫੋਰਮੇਸ਼ਨ ਦੇਣ ਲਈ ਬਣਾਈ ਗਈ ਹੈ ਤੇ ਜੋ ਇਤਿਹਾਸਕਾਰਾਂ ਨੇ ਲਿਖਿਆ ਉਹ ਤੁਹਾਨੂੰ ਪਤਾ ਲੱਗ ਸਕੇ ਸੋ ਅਜਿਹੀਆਂ ਵੀਡੀਓਜ਼ ਬਣਾਉਣ ਦਾ ਮਕਸਦ ਸਿਰਫ ਇਹੀ ਹੁੰਦਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਇਤਿਹਾਸ ਹਿਸਟਰੀ ਬਾਰੇ ਪਤਾ ਲੱਗ ਸਕੇ ਤੇ ਭਾਰਤ ਵਿੱਚ ਤਰੱਕੀ ਉਦੋਂ ਤੋਂ ਹੀ ਸ਼ੁਰੂ ਹੋਈ ਜਦੋਂ ਤੋਂ ਜਾਤਾਂ ਪਾਤਾਂ ਦੀ ਆਪਸੀ ਨਫ਼ਰਤ ਘਟਦੀ ਗਈ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਪੰਗਤ ਵਿੱਚ ਬਿਠਾ ਕੇ ਲੰਗਰ ਛਕਾਉਣ ਦੀ ਪ੍ਰਥਾ ਇਸ ਕਰਕੇ ਹੀ ਸ਼ੁਰੂ ਕੀਤੀ ਸੀ ਤਾਂ ਜੋ ਹਰ ਇੱਕ ਜਾਤੀ ਦੇ ਲੋਕ ਇਕੱਠੇ ਬੈਠ ਕੇ ਖਾ ਸਕਣ ਕੋਈ ਕਿਸੇ ਨਾਲ ਭੇਦਭਾਵ ਨਾ ਕਰੇ ਤੇ ਜਦੋਂ ਇੱਦਾਂ ਹੋ ਜਾਂਦਾ ਹੈ ਉਸ ਤੋਂ ਬਾਅਦ ਹੀ ਦੇਸ਼ ਤਰੱਕੀ ਦੇ ਰਾਹ ਤੇ ਪੈਂਦਾ ਹੈ ਭਾਰਤ ਵਿੱਚ ਅੰਗਰੇਜ਼ਾਂ ਦੇ ਆਉਣ ਨਾਲ ਸਾਰੇ ਧਰਮਾਂ ਵਿੱਚ ਖਲਬਲੀ ਮੱਚ ਗਈ ਸੀ ਜੀਵਨ ਦਾ ਸ਼ਹਿਰੀਕਰਨ ਹੋਣ ਨਾਲ ਨਵੇਂ ਨਵੇਂ ਧੰਦੇ ਉਪਜੇ ਜਿਨ੍ਹਾਂ ਵਿੱਚ ਸਭ ਧਰਮਾਂ ਜਾਤਾਂ ਗੋਤਾਂ ਦੇ ਲੋਕ ਆਏ ਕਲਕੱਤੇ ਵਿੱਚ ਸਾਂਝੇ ਨਲਕੇ ਲਾਉਣ ਸਮੇਂ ਬੜੀ ਮੁਸ਼ਕਲ ਆਈ ਸੀ ਪਹਿਲਾਂ ਕੋਈ ਪਾਣੀ ਨਹੀਂ ਸੀ ਭਰਦਾ ਪਰ ਬਾਅਦ ਵਿੱਚ ਫਿਰ ਹੌਲੀ ਹੌਲੀ ਸਾਰੇ ਭਰਨ ਲੱਗ ਪਏ ਸੋ ਆਸ ਕਰਦਿਆਂ ਤੁਸੀਂ ਚੰਗੀ ਤਰ੍ਹਾਂ ਸਮਝ ਚੁੱਕੇ ਹੋਵੋਗੇ ਸੋ ਇਹ ਸੀ ਜੱਟਾਂ ਦਾ ਇਤਿਹਾਸ ਸੋ ਇਸੇ ਤਰ੍ਹਾਂ ਅਸੀਂ ਹੋਰ ਵੀ ਕਈ ਪੁਰਾਣੇ ਭਾਰਤੀ ਲੋਕਾਂ ਦੇ ਇਤਿਹਾਸ ਲੈ ਕੇ ਆਵਾਂਗੇ ਸੋ ਜਿਵੇਂ ਕਿ ਅਸੀਂ ਪਿਛਲੀ ਵੀਡੀਓ ਵਿੱਚ ਸਵਾਲ ਪੁੱਛਿਆ ਸੀ ਸੋ ਉਸ ਦੇ ਬਹੁਤ ਜ਼ਿਆਦਾ ਜਵਾਬ ਆਏ ਨੇ
ਸੋ ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀ ਕਿ ਰਾਸਤਾ ਸਾਈਡ ਤੋਂ ਬਣਾ ਲਿਆ ਜਾਵੇ ਸੋ ਕੋਈ ਵੀ ਆਪਣੇ ਖੇਤ ਵਿੱਚੋਂ ਨਹੀਂ ਲੰਘਣ ਦਿੰਦਾ ਤੇ ਇੱਕ ਗੱਲ ਇਹ ਵੀ ਨੋਟ ਰੱਖਿਓ ਕਿ ਇਹ ਪੁਰਾਣੇ ਸਮੇਂ ਦੀ ਗੱਲ ਹੈ ਉਸ ਸਮੇਂ 6000 ਬਹੁਤ ਜ਼ਿਆਦਾ ਹੁੰਦਾ ਸੀ ਤੇ ਕੋਈ ਵੀ ਪੱਥਰ ਨੂੰ ਸਾਈਡ ਕਰਾ ਕੇ ਆਪਣੇ ਖੇਤ ਵਿੱਚ ਨਹੀਂ ਰਖਾਉਣਾ ਚਾਹੁੰਦਾ ਸੀ ਸੋ ਇਸ ਦਾ ਸਹੀ ਜਵਾਬ ਇਹ ਸੀ ਕਿ ਪੱਥਰ ਦੇ ਲਾਗੇ ਇੱਕ ਵੱਡਾ ਟੋਆ ਪੁੱਟ ਕੇ ਪੱਥਰ ਨੂੰ ਉਸ ਦੇ ਵਿੱਚ ਗੇਰ ਦਿੱਤਾ ਜਾਵੇ ਤੇ ਉੱਤੋਂ ਮਿੱਟੀ ਪਾ ਕੇ ਰਸਤਾ ਪੱਧਰਾ ਹੋ ਜਾਵੇਗਾ ਸੋ ਇਸ ਤੋਂ ਬਾਅਦ ਵੀ ਜੇਕਰ ਮਿੱਟੀ ਫਾਲਤੂ ਬਚਦੀ ਹੈ ਤਾਂ ਉਸ ਨੂੰ ਖੇਤ ਵਿੱਚ ਗੇਰਿਆ ਜਾ ਸਕਦਾ ਹੈ ਸੋ ਮਿੱਟੀ ਤੋਂ ਕਿਸੇ ਖੇਤ ਵਾਲੇ ਨੂੰ ਕੋਈ ਪ੍ਰੋਬਲਮ ਨਹੀਂ ਪਰ ਪੱਥਰ ਤੋਂ ਸੀ ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਇਨਫੋਰਮੇਸ਼ਨ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ ਤੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣ ਲਈ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰਿਓ ਉੱਥੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਮਿਲਦਾ ਹੈ ਸੋ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ ਥੈਂਕ ਯੂ ਧੰਨਵਾਦ।